ਗੱਡੀ ਦੀ ਲਾਈਟ ਦੀ ਲਗਾ ਠੀਕ ਹੈ ਲੱਗਦਾ ਮੈਂ ਚਲਾਉਂਦਾ ਇੱਕ ਮਿੰਟ ਆ ਵੇ ਆ ਚੱਲਦੀ ਦੀ ਲਾਈਟ ਤੋਂ ਫੋਟੋ ਇੱਥੋਂ ਜਾ ਤੂੰ ਇੱਥੋਂ ਉੱਪਰ ਸਾਰੀ ਗੱਡੀ ਦੀ ਆਵੇ ਇੱਦਾਂ ਲੈ ਨਾ ਸਾਰੀ ਆਵੇ ਵਿੱਚ ਇੱਦਾਂ ਚੱਲਦੀ ਦੀ ਲਾਈਟ ਬਹੁਤੀ ਦੂਰ ਨਹੀਂ ਹੋਣਾ ਲੱਗੋ ਲੈ ਠੀਕ ਆ ਹੁਣ ਮੈਂ ਲੱਗਾ ਤੇਜ਼ ਕਰਨਾ ਆ ਤੇਜ਼ ਹੋ ਗਈ ठीक है ਹੁਣ मैं स्लो लगा ही करना आ स्लो होगी ना स्लो है ਹੁਣ मैं फिर मीडियम लगा करना ते आ देखी ठीक है 3 स्पीडा हो गई है ना है हाँ जी उत्थे लिख दांगे ना स्लो मीडियम आ वे नहीं ਉਹਨੂੰ ਆਪੇ ਕਹਿ ਦੂੰ ਆਵੇ ਸ਼ਿਫਟ ਕਰ ਲਿਆ ਨਾ ਮੈਂ ਆਵੇ ਹੌਲੀ ਹੋ ਗਈ ਨਾ ਹੁਣ ਹੌਲੀ ਹੋ ਗਈ ਤੇ ਆਈ ਹੋ ਗਈ ਠੀਕ ਹੈ ਨਾ ਇੱਧਰ ਐਂਡ ਵਾਲਾ ਲੀਵਰ ਵਾਲਾ ਇੱਧਰ ਆ ਲੀਵਰ ਵੀ ਇੱਧਰ ਵੀ ਸ਼ੋ ਕਰਦੇ ਆ ਹਾਂ ਠੀਕ ਹੋ ਗਿਆ ਆ ਦਿਖਦਾ ਮੇਰਾ ਹੱਥ हाँ जी ਮੇਰਾ ਹੱਥ ਦਿਖਦਾ देखदा ਆ ਵੇ ਹੁਣ ਸਲੋ ਹੋ ਗਈ ਨਾ ਆ ਵੇ ਆ ਸਲੋ ਹੋ ਗਈ ਹੈ हाँ जी ਆ ਵੇ ਹਾਂ ਹਾਈ ਹੋ ਗਈ ਨਾ ਮੇਰਾ ਹੱਥ ਦਿਖਦਾ ਨਾ ਬਿਲਕੁਲ हाँ जी हाँ जी ਹਾਂ ਆ ਵੇ ਹੁਣ ਇਹਦੀ ਚਾਰਜ ਫਿਰ ਉਹ ਫੋਟੋ ਲੈ हुण वीडियो हो गई बस